जी ब्रेक तो बाद सारे का स्वागत करते हैं। मैं हरकिरत सिंह बल स्टूडियो में मौजूद ने साडे नाल साडे सीनियर सत्कारयोग पत्रकार बलविंदर सिंह जम्मू जी। जम्मू जी दिल्ली दियां बुरुहां की गल करते हैं। रात मौसम थोड़ा जिहा जिहड़ा खराब सी, थोड़ियां जिहा दिक्कतां दा मुश्किलां दा सामना करना पिया उत्थे जी, पर हौसले बुलंद ने। साडे दर्शकों नूं दिल्ली दियां बुरुहां की भी जानकारी दिओ जी। देखो बल साहब, जदों किसानों ने दिल्ली जाना सी ना, जी मैं दोबारा गल शुरू करदा। उस समय हरियाणा सरकार ने ना कुछ सड़कों के विच कुछ थावां ते टोए पुट दिते, मतलब किसी थान तो सड़क 15 फुट डूंगी करती, किसी थान तो 10 फुट डूंगी करती। जम्मू जी माफी चाहता, गल शुरू हो ही नहीं थोड़ी, शुरू होने तो पहला कॉल लेंदे, उस तो बाद गल जारी रखियो जी। सत श्री अकाल जी, तुहाडा स्वागत है, तुहाडा नाम? पोगल साहब बल साहब, तुहानू ते जम्मू साहब नू, तुहाडे स्टाफ नू, दर्शकां नू गुरदेव सिंह भोगल वालों आदाब नमस्कार सत श्री अकाल सत ते श्री अकाल वाहिगुरु जी का खालसा खालसा वाहिगुरु वाहिगुरु जी जी की की फतेह। फतेह। जी पोगल साहब स्वागत है जी। जी तो तुसी भी जी, वेलकम बैक बल साहब, वेलकम बैक। धन्यवाद जी। बिल्कुल बिल्कुल बिल्कुल, अब जिम्मे पहला बाल सिंह कह गया तुम मिस किया, यदा मतलब यह नहीं भी जम्मू साहब न, जम्मू साहब ने अपनी सेवा नहीं निभाई, बिल्कुल ठीक होया। जम्मू साहब अपनी सेवा निरंतर देंदे रहते ने जी। हाँ जी हाँ, भी जेड़ा चेहरा रोज देखी दा वो बंदा मिस करता ही है ना। जी जी देखो जो चेहरा खिड़िया किन्ना होया अज। बिल्कुल बिल्कुल बिल्कुल, ये फर्क है, बहुत फर्क है। हाँ जी चलो जी, बाल साहब असि कल भी ये खबर सुनी सी, जी मेरे ख्याल जम्मू साहब तो सुनी सी, किसी होर मीडिया से, जेड़े जेड़े उसे वेंटिलेटर दिते गए ने पंजाब च, वो 90% वेंटिलेटर निकम्मे, जेड़े कम नहीं कर रहे। एक खबर मैं दसी सी कल जी। हाँ तुसी दसे जी, लेकिन अज जेड़ी तुहाडी खबर ते मैं सोच के ये गल तुहानू अज मैं जवाब देण लगा, कि जे 90% वेंटिलेटर निकम्मे सीगे वो कम नहीं सी करदे, ते अज दुनिया कहिंदी आ ना भई साडियां सरकारां दे जेड़े कर्मचारी ने वो भी 90% निकम्मे ही आ। जी जे 90% निकम्मे सरकारां दे, कोई सरकार किसे भावें सूबे दी होवे चाहे केंद्र दी होवे, जे उहनां विच 90% जिहड़े कर्मचारी ने वो चंगे होण, ईमानदार होण, इंसानियत उहनां दे कुट कुट भरी होवे, तां मुल्क दा हाल होणा ही नहीं सी। अज दुनिया कहिंदी है ना, भी आह गल भी सड़े मेरे, मैं भी कह रहा जी, बंदे नूं इंसानियत इन्नी ते मर्जी नहीं मर जानी चाहिए ना। जिंदा जमीर ते मरी हुई जमीर का भी तो कोई फर्क हैगा ही है ना जी। पोगल साहब जम्मू जी कुछ कहना चाहते ने जी। जी पोगल साहब जम्मू जी कुछ कहना चाहते ने जी। जी हाँ जी जम्मू साहब, ते मैं गल कर लगा सीगा ते आ जिहड़े वी तुसी खबर दित्ती सी वी इह जिहड़े वेंटिलेटर ठीक नहीं उहदी जांच करवाई जाएगी, इह खबर वी सुणी वी जांच। जी अकाली दल ने कहा जी, इह जी सुखबीर सिंह बादल ने कहा जी, सुखबीर सिंह बादल ने कहा जी। हाँ जी मैं उन्होंने बेनती करना भी सुखबीर सिंह जी, जांचा करनिया छड़ दे, सारी उम्र जांचा ही करते रहे, जांचा छड़ के कहनी छड़ के करनी वाल आ जाओ। मैं उन्होंने बेनती करना भी जांचा जूचा सिटा बन गई, कमेटियां बन गई, ये सारी उम्र उत्थे हुंदा रहा, दुनिया भर में पता लग गया कि उत्थे की हो रहा, सिटा बन गई कमेटियां बन गई, पर इंसाफ कोई नहीं, अगे नतीजा कोई नहीं निकलता, ये छड़ दियो। बेनती है जे मुल्क नूं अगे लैके जाना, तरक्की करनी, विकास करना मुल्क का, जी तां कहनियां छड़ दियो, करनियां वल आ जाओ। बाहरों देखो बाहरों माल उत्थे पिया, अजे तिकर नहीं गया केंद्रां दे विच, सेंटरां दे विच, मन कीआं बातां छड़ दियो, दिल दीआं बातां करनियां शुरू कर दियो, जे जे मुल्क नूं सुधार, मुल्क दा कुछ सुधार करना, ते जे जे तो कुछ खट के जाना ते इदां ना करो। तुहाडे सामने लोकी कह रहे ने, तुसीं सुण रहे ने, पर लओ अपने बल साहब मैं बहुता समां नहीं लैणा, जी जदों दुनिया कह रही आ, दुनिया दीआं अखबारां कह रहीआं, तां इह इन्ने बोले क्यों हो गए ने, इह क्यों नहीं सुणदे गल। मैं एक शेर बोल के मैं तुहाडे क्षमा लै लैणी आ, भई जेकर सुणेंदा सच ते होवे ना असर कोई, जेकर सुणेंदा सच ते होवे सॉरी जेकर सुने दा सोच ते होवे ना असर कोई, उस सुने दा फिर लाभ किए, ओए बदियां करन ते पुण के पीण पाणी, उस पुणे दा भला लाभ किए। जी ए, ए, ब, ब, सारे नूं मैं बेनती करदा जिन्ने उत्थे जिहड़ी सरकारां ने, भई जेकर सुने दा
ਸੋਚ ਤੇ ਹੋਵੇ ਨਾ ਅਸਰ ਕੋਈ ਜੀ, ਉਸ ਸੁਣੇ ਦਾ ਫਿਰ ਲਾਭ ਕੀ ਏ, ਓਏ ਬਦੀਆਂ ਕਰਨ ਤੇ ਪੁਣ ਕੇ ਪੀਣ ਪਾਣੀ, ਉਸ ਪੁਣੇ ਦਾ ਭਲਾ ਲਾਭ ਕੀ ਏ, ਬਈ ਬੰਦਗੀ ਕੀਤਿਆਂ ਜੇਕਰ ਬੰਦਾ ਨਾ ਬਣੇ ਬੰਦਾ, ਬੰਦਗੀ ਕੀਤਿਆਂ ਜੇਕਰ ਬੰਦਾ ਨਾ ਬਣੇ ਬੰਦਾ, ਐਸੀ ਭਜਨ ਬੰਦਗੀ ਦਾ ਲਾਭ ਕੀ ਏ, ਓਏ ਜਿਹੜਾ ਹੋਰਾਂ ਲਈ ਕਦੇ ਜੀਵਿਆ ਨਾ, ਐਸੀ ਜ਼ਿੰਦਗੀ ਦਾ ਭੋਗਣ ਲਾਭ ਕੀ ਏ, ਯਾਰੋ ਜਿਹੜਾ ਹੋਰਾਂ ਲਈ ਕਦੇ ਜੀਵਿਆ ਨਾ, ਐਸੀ ਜ਼ਿੰਦਗੀ ਦਾ ਭੋਗਣ ਲਾਭ ਕੀ ਏ ਜੀ, ਦੱਸੋ ਐਸੀ ਜ਼ਿੰਦਗੀ ਦਾ ਭੋਗਣ ਲਾਭ ਕੀ ਏ। ਇਹਨਾਂ ਨੂੰ ਉੱਧਰ ਨੂੰ ਤੁਰਨਾ ਚਾਹੀਦਾ ਜਿੱਧਰ ਨੂੰ ਤੁਰਨਾ ਚਾਹੀਦਾ ਸੀਗਾ, ਇਹਨਾਂ ਨੇ ਜੋ ਕਰਨਾ ਸੀ ਉਹਦੇ ਕੀਤਾ ਹੀ ਨਹੀਂ। ਠੀਕ ਹੈ ਜੀ, ਭੋਗਲ ਸਾਹਿਬ ਜੀ ਹਾਜ਼ਰੀ ਲਾਉਣ ਲਈ ਧੰਨਵਾਦ ਜੀ। ਤਾਂ ਮੁਲਕ ਦੇ ਵਿੱਚ ਇਹ ਨੰਗੇ ਹੋ ਚੁੱਕੇ ਨੇ, ਮੁਲਕ ਦਾ ਦੁਨੀਆ ਦੇ ਵਿੱਚ ਆਹ ਹਾਲ ਹੋਇਆ, ਜੋ ਕਰਨਾ ਜੀ ਜੀ ਭੋਗਲ ਸਾਹਿਬ ਜੀ, ਭੋਗਲ ਸਾਹਿਬ ਤੁਸੀਂ ਕਰਨਾ ਉਹ ਕਰ ਕਰੀ ਜਾਂਦੇ, ਤੁਸੀਂ ਕਾਰਨ ਵੀ ਦੱਸ ਚੁੱਕੇ ਨੇ ਕਿ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਜਾਂਦੀਆਂ ਨੇ ਉਹਨਾਂ ਤੋਂ ਇਨਸਾਨੀਅਤ ਦੀ ਆਸ ਨਹੀਂ ਰੱਖੀ ਜਾਂਦੀ ਜੀ। ਭੋਗਲ ਸਾਹਿਬ ਜੀ ਹਾਜ਼ਰੀ ਲਵਾਉਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਜੰਮੂ ਜੀ ਦੇਖੋ ਜੀ, ਭੋਗਲ ਸਾਹਿਬ ਗੱਲਾਂ ਸਹੀ ਕਹਿੰਦੇ ਆ, ਸੱਚ ਸੁਣਾਈਏ ਸੱਚ ਕੀ ਵੇਲਾ ਜੀ। ਪਰ ਮੁਲਾਜ਼ਮਾਂ ਬਾਰੇ ਮੈਨੂੰ ਲੱਗਦਾ ਉਹ ਜ਼ਿਆਦਾ ਲਾ ਗਏ ਆ, ਇਹਨਾਂ ਨੇ ਹਾਲਤ ਜੇ ਦੇਸ਼ ਦੇ ਵਿੱਚ ਕੋਈ ਕੰਮ ਕਾਰ ਚੱਲਦਾ ਤਾਂ ਉਹਨਾਂ ਦੇ ਵਿੱਚ ਕਾਫੀ ਹਿੱਸਾ ਜਿਹੜਾ ਵੱਡਾ ਹਿੱਸਾ ਉਹ ਠੀਕ ਠਾਕ ਕੰਮ ਕਰਦਾ, ਤਾਂ ਹੀ ਕੋਈ ਕੰਮ ਕਾਜ ਇੱਥੇ ਚੱਲਦਾ। ਪੰਜੇ ਉਂਗਲਾਂ ਕਿਉਂ ਰੱਬ ਨਹੀਂ, ਜੇ ਸਾਰਾ ਹੀ ਇਵੇਂ ਹੋਵੇ 90% ਦੀ ਤਾਂ ਇਹਦਾ ਮਤਲਬ ਸਾਰਾ ਹੀ ਆਵਾ ਉੱਦ ਗਿਆ, ਹਾਂ ਇਵੇਂ ਨਹੀਂ ਗਾ ਹੈਗਾ। ਸਾਡੇ ਕਿਸੇ ਪੱਖ ਤੋਂ ਵੀ ਲੈ ਲਓ, ਜੇ ਹੁਣੇ ਚੋਣਾਂ ਕਰਾਈਆਂ ਮਤਲਬ ਯੂਪੀ ਦੇ ਵਿੱਚ ਪੰਚਾਇਤ ਚੋਣਾਂ, ਜਿਹਦੇ 'ਚ ਬਹੁਤ ਟੀਚਰ ਜਿਹੜੇ ਆ 700 ਦੇ ਕਰੀਬ ਟੀਚਰਾਂ ਦੀ ਉੱਥੇ ਮੌਤ ਹੋਈ ਆ। ਅੱਜ ਇੱਕ ਹੋਰ ਮੈਂ ਦੇਖ ਰਿਹਾ ਸੀ, ਪਤੀ ਪਤਨੀ ਦੀ ਮੌਤ ਹੋਈ, ਦੋਨੇ ਹੀ ਪ੍ਰਿੰਸੀਪਲ ਸੀਗੇ, ਡਿਊਟੀਆਂ ਲੱਗੀਆਂ, ਲੋਕਾਂ ਨੇ ਡਿਊਟੀਆਂ ਕੀਤੀਆਂ, ਉਹ ਤਾਂ ਹੋਈਆਂ, ਮਤਲਬ ਕੰਮ ਕਰਦੇ ਲੋਕ, ਮਤਲਬ ਇਹ ਨਹੀਂ ਹੈਗਾ ਵੀ ਬਿਲਕੁਲ ਹੀ ਨਹੀਂ ਜਿਹੜੇ ਕੰਮ ਕਰਦੇ। ਜੰਮੂ ਸਾਹਿਬ ਲਈ ਜਾਵੇ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ, ਤੁਹਾਡਾ ਨਾਮ? ਬਾਲੂ ਸਾਹਿਬ ਜੀ, ਜੰਮੂ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਵਾਕਿਆ ਹੀ ਤੁਹਾਡੇ ਤੇ ਈਦ ਦਾ ਚੰਦ ਚੜਿਆ ਜੀ, ਬੜੀ ਪਰਸਨੈਲਿਟੀ ਭਰਾ ਜੀ, ਧੰਨਵਾਦ ਜੀ। ਗੱਲ ਕਰ ਰਹੇ ਜੀ ਹੁਣੇ ਭੋਗਲ ਸਾਹਿਬ, ਜਿਹੜੇ ਹਾਲਾਤ ਹੈ ਅੱਜ ਪੰਜਾਬ ਦੇ ਜਾਂ ਹਿੰਦੁਸਤਾਨ ਦੇ, ਉਹ ਇੱਦਾਂ ਦੇ ਬਣੇ ਆ ਕਿ ਲੋਕਾਂ ਦਾ ਸਿਰ ਸ਼ਰਮ ਨਾਲ ਝੁਕ ਰਿਹਾ ਜੀ, ਕਿ ਸਾਡੇ ਦੇਸ਼ ਦੇ ਹਾਕਮ ਕੀ ਕਰ ਰਹੇ ਆ, ਸਿਆਸਤ ਦੀਆਂ ਰੋਟੀਆਂ ਸੇਕ ਰਹੇ ਆ, ਲੋਕ ਤੜਪ ਤੜਪ ਕੇ ਮਰ ਰਹੇ ਆ ਜੀ, ਕੋਈ ਕਿਸੇ ਦੀ ਪੇਸ਼ ਨਹੀਂ ਜਾ ਰਹੀ, ਕੁੱਤੇ ਲਾਸ਼ਾਂ ਖਾ ਰਹੇ ਆ, ਇੱਦਾਂ ਬੇਕਦਰੀ ਖਾਣ ਤੇ ਭਾਉ ਰਹੀਆਂ ਜੀ। ਇੱਕ ਬੰਦੇ ਦਾ ਬੋਲਦ ਗਵਾਚ ਗਿਆ, ਉਹਨੇ ਆਪਣੇ ਮੁੰਡੇ ਨੂੰ ਕਿਹਾ ਕਿ ਪੁੱਤਰ ਚੱਲ ਚੱਲੀਏ ਲੱਭ ਕੇ ਲੈ ਜਾਈਏ, ਦੋਵੇਂ ਪਿਓ ਪੁੱਤ ਲੱਭਣ ਤੁਰ ਪਏ, ਜਿਹੜੀ ਜਗ੍ਹਾ ਆਉਣੀ ਉੱਥੇ ਮੱਥਾ ਟੇਕਣਾ ਤੇ ਸੁੱਖਣਾ ਸੁੱਖ ਲੈਣੀ, ਸੁੱਖਣਾ ਸੁੱਖਦੇ ਰਹੇ, ਜਦੋਂ ਕਾਫੀ ਥਾਂ ਤੇ ਸੁੱਖਣਾ ਸੁੱਖੀਆਂ, ਮੁੰਡਾ ਪਿਓ ਨੂੰ ਕਹਿਣ ਲੱਗਾ ਡੈਡੀ ਚੱਲ ਮੁੜ ਚਲੀਏ ਘਰ ਨੂੰ ਜੀ, ਉਹ ਕਹਿੰਦਾ ਕਿਉਂ, ਕਹਿੰਦਾ ਉਹਨੇ ਦਾ ਬੋਲਦ ਨੀ ਜਿੰਨੇ ਦੀਆਂ ਸੁੱਖਣਾ ਸੁੱਖ ਲਈਆਂ, ਉਹ ਕਹਿਣ ਲੱਗਾ, ਕਹਿਣ ਲੱਗਾ ਇੱਕ ਵਾਰੀ ਸਿੰਘਾਂ ਨੂੰ ਹੱਥ ਪੈਰਨ ਦੇ, ਇਹ ਸੁੱਖਣਾ ਕਿਹਨੇ ਲਾਉਣੀ ਆ। ਠੀਕ ਆ ਜੀ, ਪੰਜਾਬ ਦੇ ਲੀਡਰ ਜਿਹੜੇ ਆ ਇਹਨਾਂ ਨੇ ਜਿੰਨੀਆਂ ਵੀ ਸੁੱਖਣਾ ਸੁੱਖੀਆਂ ਵਾਅਦੇ ਕੀਤੇ ਉਹ ਵਾਅਦੇ ਠੁੱਸ ਹੋ ਗਏ ਆ ਹਾਂਜੀ, ਚੀਜ਼ਾਂ ਇਹਨਾਂ ਨੂੰ ਕੁਰਸੀ ਚਾਹੀ ਜਿਹੜੀ ਆ ਵੀ ਕੁਰਸੀ ਲੱਭ ਜਾਏ, ਸਿੰਘਾਂ ਨੂੰ ਹੱਥ ਪੈ ਜਾਏ ਇੱਕ ਵਾਰੀ, ਜਿੰਨੀਆਂ ਲੱਤਾਂ ਨੂੰ ਹੱਥ ਪੈ ਜਾਏ, ਮੁੜ ਕੇ ਕੁਛ ਨੀ ਚਾਹੀਦਾ ਇਹਨਾਂ ਨੂੰ ਜਨਤਾ ਕੋਲੋਂ, ਇਹਨਾਂ ਨੂੰ ਗੁਰੂ ਦੇ ਭੈ ਨੀ ਦੇ, ਇਹਨਾਂ ਦਾ ਸਭ ਕੁਛ ਜਿਹੜਾ ਇਹਨਾਂ ਨੇ ਖੂਹ ਫਤਿਹ ਪਾਤਾ ਜੀ, ਮੈਂ ਕਿ ਸ਼ੇਰ ਕਹਿ ਰਿਹਾ ਜੀ ਜੀ, ਸਿੱਧੂ ਕਰੋ ਹੌਸਲੇ ਬੁਲੰਦ ਤੇ ਫੜੋ ਬਾਂਹ ਬੇਸਹਾਰਿਆਂ ਦੀ ਹਾਂਜੀ, ਸਾਡੇ ਬੇਨਤੀ ਨਾਲ ਦੇਵੇ ਫਿਰ ਜੋੜ ਸਾਨੂੰ, ਟੁੱਟੇ ਫਿਰਦੇ ਆ ਵਾਂਗ ਦਰਿਆਵਾਂ ਦੇ ਪਾਣੀਆਂ ਦੇ, ਭੁੱਖੀਆਂ ਚੌਧਰਾਂ ਦੀ ਪਵੇ ਨਾ ਲੋੜ ਸਾਨੂੰ, ਜਿਨ੍ਹਾਂ ਦੇ ਦਿਲਾਂ ਚੋਂ ਦਇਆ ਮੁੱਕ ਜਾਵੇ ਜੀ, ਉਹ ਡੋਲ ਜਾਂਦੇ ਵੇਖ ਹਨੇਰਿਆਂ ਨੂੰ, ਸਬਰ ਸੰਤੋਖ ਬਿਨਾ ਕੋਈ ਨੀ ਤੱਕ ਸਕਦਾ, ਚਲਗੀ ਵਾਲਿਆਂ ਰੰਗਾਂ ਤੇ ਗਿਆ ਹਾਂਜੀ, ਜਿੰਨਾ ਚਿਰ ਲੋਕਾਂ ਚ ਸਬਰ ਸੰਤੋਖ ਨੀ ਆਉਂਦਾ ਜੀ ਜੀ,
ਇਹ ਚੌਧਰਾਂ ਵੱਲੋਂ ਚੌਧਰ ਦੇ ਭੁੱਖੇ ਜਿਹੜੇ ਆ ਉਹ ਇਨਸਾਨ ਕਦੇ ਰੱਜ ਨੀ ਸਕਦੇ, ਨੀਂਦ ਦਾ ਭੁੱਖਾ ਨੀ ਰੱਜਦਾ, ਪੇਟ ਦਾ ਭੁੱਖਾ ਰੱਜ ਜਾਂਦਾ ਜੀ। ਬੁਰਾ ਨੇ ਜਮਾਨਾ, ਬੁਰੇ ਬਣ ਗਏ ਨੇ ਲੋਕ, ਨਫ਼ਰਤਾਂ ਤੇ ਈਰਖਾ ਜੇਲਾਂ ਵਿੱਚ ਭਰ ਗਈ, ਸਬਰ ਸੰਤੋਖ ਦਿਆ ਵਿੱਚ ਦਿਸਦੇ ਨੀ ਅੱਜ, ਲੀਡਰਾਂ ਦੇ ਵਿੱਚੋਂ ਹੱਥ ਕਹਿੰਦੇ ਮਰ ਗਈ। ਇੱਧਰ ਗਏ ਫਰਜ਼ ਇਨਸਾਨੀਅਤ ਦੇ ਨਿਭਾਉਣ ਵਾਲੇ, ਕੋਰੋਨਾ ਦੀ ਹਨੇਰੀ ਅੱਜ ਮੌਤ ਬਣ ਚੜ ਗਈ ਜੀ, ਫਿਰ ਵਾਲੇ ਦਵਾਵਾਂ ਘਰ ਉਹਨਾਂ ਲਈ ਮੌਤ ਅੱਗੇ ਜ਼ਿੰਦਗੀ ਜਿਹਨਾਂ ਦੀ ਹਰ ਗਈ ਜੀ, ਅੱਜ ਮੌਤ ਹਰ ਗਈ, ਮੌਤ ਜਿੱਤ ਗਈ, ਲੋਕ ਹਰ ਗਏ, ਜਿਹੜੇ ਭਰੋਸਾ ਕਰਦੇ ਸੀ ਵੋਟਾਂ ਪਾਉਂਦੇ ਸੀ ਉਹ ਦੇਸ਼ ਦੇ ਰਾਖੇ ਕਿੱਧਰ ਚਲੇ ਗਏ। ਹਾਂਜੀ, ਦਵਾਵਾਂ ਕਰੋ, ਕੋਈ ਪਾਲਕੀ ਉਹਨਾਂ ਦੀ ਬਾਹ ਫੜੇ। ਬਹੁਤ ਵਧੀਆ ਪ੍ਰੋਗਰਾਮ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜੰਮੂ ਜੀ, ਜਿਵੇਂ ਸਰਕਾਰੀ ਜਿਹੜਾ ਤੰਤਰ ਚੱਲ ਰਿਹਾ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ, ਤੁਹਾਡਾ ਨਾਮ? ਹਾਂਜੀ, ਗੁਰਮਤ ਸਿੰਘ ਬੋਲ ਰਿਹਾ ਜੀ, ਸਲੋਹ ਤੋਂ ਜੀ। ਗੁਰਮਤ ਸਿੰਘ ਜੀ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਸ ਸਾਹਿਬ ਤੁਹਾਨੂੰ ਤੇ ਜੰਮੂ ਜੀ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮਤਲਬ ਗੱਲ ਤਾਂ ਅੱਜ ਕੋਈ ਖਾਸ ਹੈਗੀ ਆ ਜ਼ਰੂਰ, ਕਿਉਂਕਿ ਗੱਲ ਏਦਾਂ ਆ ਕਿ ਵੀ ਕੱਲ ਤੁਸੀਂ 1.25 ਲੱਖ ਗੱਜਣ ਡੇ ਸੀ, ਹਾਂਜੀ, ਤੇ ਅੱਜ ਤੁਸੀਂ ਗੱਲ ਕਰ ਲੋ ਤੇ ਬਈ ਕੁਛ ਤਾਂ ਖਾਸ ਹੈਗੀ, ਚਿਹਰੇ ਤੇ ਰੂਹਾਨੀ ਕੋਈ ਵੱਖਰੀ ਜੀ ਨੂਰ ਹੈਗਾ ਆ, ਸ਼ਾਇਦ ਤੁਸੀਂ ਉਹਨੂੰ ਕਹਿ ਲੋ ਸੰਗਰਾਂਦ ਦਾ ਅਸਰ ਹੈ, ਈਦ ਦਾ ਅਸਰ ਹੈ, ਚਾਹੇ ਤੁਸੀਂ ਕਹਿ ਲੋ ਕਿ ਵੀ ਅਸਰ ਕੋਈ ਹੋਰ ਚੀਜ਼ ਦਾ, ਸ਼ਾਇਦ ਉਹ ਜਿਹੜੀ ਵਿਆਹ ਦੀ ਪਹਿਲੀ ਮਹੀਨੇ ਦੀ ਵਹਿਰੇਗੰਢ ਹੈ, ਸ਼ਾਇਦ ਉਹਦਾ ਅਸਰ ਹੈ, ਕੋਈ ਤਾਂ ਅਸਰ ਹੋ ਸਕਦਾ ਮਾਲ ਸਾਹਿਬ, ਉਹ ਤੁਸੀਂ ਜਾਣੋ ਜੀ ਜੀ। ਮੈਂ ਅਰਦਾਸ ਕਰਦਾ ਤੁਹਾਡੇ ਲਈ, ਮਹਾਰਾਜ ਤੁਹਾਨੂੰ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਚ ਰੱਖਣ, ਹਨਾ, ਸੰਤ ਦਾ ਹਿਰਦਾ ਬਖਸ਼ਣ ਤੇ ਸਿਪਾਹੀ ਜੀ ਬਿਰਤੀ ਬਖਸ਼ਣ ਜੀ ਜੀ। ਤੇ ਬਸ ਗੱਲ ਏਦਾਂ ਇੱਕ ਚੀਜ਼ ਸਮਝਣੀ ਚਾਹੁੰਦਾ ਮੈਂ, ਹਾਂਜੀ, ਕਿ ਜਿਹੜੀ ਮੁਕਤਸਰ ਮਲੇਰਕੋਟਲੇ ਦੀ ਗੱਲ ਹੋ ਰਹੀ ਸੀ ਕਿ ਵੀ ਜ਼ਿਲ੍ਹਾ ਵੱਖਰਾ ਕਰ ਦੇਣਾ, ਉਹਦੇ ਨਾਂ ਤੇ ਜੇ ਤੁਸੀਂ ਥੋੜੇ ਸਪਸ਼ਟ ਕਰ ਸਕੋ ਕਿ ਉਹਦਾ ਅਸਰ ਪੰਜਾਬ ਤੇ ਕੀ ਹੋਊਗਾ, ਜੇ ਕੋਈ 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 ਬਹੁਤ ਵੱਡਾ ਅਸਰ ਪੰਜਾਬ ਦੇ ਉੱਤੇ, ਪੰਜਾਬ ਦੇ ਸਿਸਟਮ ਤੇ, ਸਿਆਸਤ ਤੇ ਕੀ ਹੋਊਗਾ, ਉਹਦੇ ਲਈ ਥੋੜੀ ਸਪਸ਼ਟ ਕਰ। ਤੁਸੀਂ ਫਾਇਦੇ ਵਿੱਚ ਪੁੱਛ ਰਹੇ ਹੋ ਜਾਂ ਨੁਕਸਾਨ ਚ? ਦੁਬਾਰਾ ਫਿਰ ਉੱਠੇਗੀ, ਉਹਨਾਂ ਦੇ ਵਿੱਚ 3-4 ਜ਼ਿਲ੍ਹੇ ਆ ਜਿਨ੍ਹਾਂ ਦੀ ਅਸੀਂ ਗੱਲ ਕੀਤੀ ਸੀ ਵੀ ਖੰਨਾ ਦੀ ਵੀ ਮੰਗ ਉੱਠ ਸਕਦੀ, ਬਟਾਲੇ ਦੀ ਵੀ ਉੱਠ ਸਕਦੀ ਹੈ, ਉਹਦੇ ਨਾਲ ਹੋਰ ਜਿਹੜੀਆਂ 2-3 ਥਾਵਾਂ ਦੇ ਜਿਹੜੇ ਪੁਲਿਸ ਜ਼ਿਲ੍ਹੇ ਬਣਾਏ ਉਹਨਾਂ ਦੀ ਵੀ ਮੰਗ ਉੱਠ ਸਕਦੀ ਹੈ ਜੀ, ਅਸੀਂ ਗੱਲ ਜਾਰੀ ਰੱਖਾਂਗੇ, ਇਸ ਕਾਰਨ ਜਿੰਨੀ ਵੀ ਕਾਲ ਲੈਣੀ ਪੈਣੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ, ਤੁਹਾਡਾ ਨਾਮ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨਿਲ ਕੁਮਾਰ ਸ਼ਰਮਾ ਹੈ, ਮੈਂ ਜਰਮਨੀ ਤੋਂ ਬੋਲ ਰਹਾ ਹੂੰ ਜੀ। ਸ਼ਰਮਾ ਜੀ, ਮੈਂ ਆਪ ਸਭ ਤੋਂ ਪਹਿਲ ਤੋਂ ਸਭ ਕੋ ਆਪਕੋ ਆਪਕੇ ਪੈਰੀ ਪਰ ਕੇ ਨਮਸਕਾਰ ਬੋਲਤਾ ਹੂੰ ਜੀ, ਸਤਿ ਸ਼੍ਰੀ ਅਕਾਲ ਕਹਤਾ ਹੂੰ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਸਰਕਾਰ ਦੀ ਸੇਵਾ ਨਹੀਂ ਹੈ, ਕਿਸੇ ਦੀ ਸੇਵਾ ਨਹੀਂ, ਜੋ ਆਪਕੀ ਸੇਵਾ ਚੱਲ ਰਹੀ ਹੈ, ਔਰ ਮੈਂ ਸੇਵਾ ਸੇ ਬਹੁਤ ਜ਼ਿਆਦਾ ਖੁਸ਼ ਹੂੰ, ਔਰ ਮੇਰੀ ਆਤਮਾ ਰੋ ਰਹੀ ਹੈ ਸਰਕਾਰ ਦੇਖ ਕੇ, ਇਹ ਸਭ ਕੁਛ ਦੇਖ ਕਰਕੇ ਬਹੁਤ ਜ਼ਿਆਦਾ ਵਿਚਲਿਤ ਹੂੰ, ਐਸਾ ਨਹੀਂ ਹੋਣਾ ਚਾਹੀਏ, ਆਪ ਸਭ ਲੋਕ ਕਸਮ ਖਾਓ, ਇੰਡੀਆ ਮੈਂ ਕਿਸੀ ਸਰਕਾਰ ਕੋ ਆਉਣਾ ਹੀ ਨਹੀਂ ਹੈ, ਕਿਸੀ ਕੋ ਵੋਟ ਦੇਣਾ ਹੀ ਨਹੀਂ ਹੈ, ਸਰ ਆਪਣੀ ਆਪ ਹੀ ਕੋ ਸੇਵਾ ਕਰਨੀ ਹੈ, ਹਰ ਸਰਕਾਰ ਕੋ ਮਾਰ ਦੋ, ਕੋਈ ਸਰਕਾਰ ਨਹੀਂ ਚਾਹੀਏ ਨਹੀਂ, ਹਮੇ ਉਹ ਚੀਜ਼ ਆਪਣੀ ਸੇਵਾ ਕਰੇ ਜਿਵੇਂ ਕਿ ਆਪ ਕਰ ਰਹੇ ਹੈ, ਆਪ ਆਪਣੀ ਸੇਵਾ ਜੋ ਹੈ ਮੈਂ ਸਭ ਤੋਂ ਪ੍ਰਣਾਮ ਕਰਦਾ ਹੂੰ, ਸ੍ਰੀ ਹਰਗੋਬਿੰਦ ਸਿੰਘ ਜੀ ਦੀ ਜੋ ਕੁਰਬਾਨੀ ਹੈ ਸਭ ਸਭ ਭੁੱਲ ਗਏ, ਸ੍ਰੀ ਭਗਤ ਸਿੰਘ ਜੀ ਨੂੰ ਭੁੱਲ ਗਏ, ਸਭ ਕੁਰਬਾਨੀ ਨੂੰ ਭੁੱਲ ਗਏ, ਆਪਣੀ ਆਪਣੀ ਆਪਣੇ ਆਪਣੇ ਘਰ ਬਣ ਰਹੇ ਹੈ ਸਭ, ਕੋਈ ਕੁਛ ਨਹੀਂ ਕਰ ਰਿਹਾ ਹੈ, ਕਈ ਤਾਂ ਇੰਡੀਆ ਨੇ ਕਿਸੇ ਕੁਛ ਨਹੀਂ ਮਿਲ ਰਿਹਾ, ਕੁਛ ਕੋਈ ਸੇਵਾ ਨਹੀਂ ਹੋ ਰਹੀ, ਸਭ ਤੁਸੀਂ ਤਾਂ ਦਿਖਾ ਰਹੇ ਹੈ, ਸਭ ਗਲਤ ਸਭ ਝੂਠ ਬੋਲ ਰਹੀ ਸਰਕਾਰ ਜੀ, ਸਭ ਝੂਠ ਬੋਲ ਰਹੀ ਜੀ। ਸ਼ਰਮਾ ਜੀ, ਆਪ ਲਾਓਗੇ ਜੀ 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 ਜੀ, ਜੋ ਆਪ ਸੇਵਾ ਕਰ ਰਹੇ ਨਾ ਜੀ, ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦੇ ਹਾਂ ਜੀ, ਹਾਜ਼ਰੀ ਲਵਾਉਣ ਲਈ ਧੰਨਵਾਦ ਜੀ ਜੀ। ਸੋ ਸ਼ਰਮਾ ਜੀ ਜੋ ਕਹਿ ਰਹੇ ਹੈ ਨਾ, ਇਹ ਦੇਸ਼ ਦਾ ਵੱਡਾ ਹਿੱਸਾ ਕਹਿ ਰਿਹਾ ਇਸ ਵੇਲੇ, ਜੋ ਮਨੁੱਖਤਾ ਨਾਲ ਹੋ ਰਹੀ ਹੈ ਨਾ ਜੀ, ਜੋ ਜ਼ਿੰਦਗੀਆਂ ਰੁਲ ਰਹੀਆਂ ਨੇ, ਜੋ ਦਮ ਤੋੜੇ ਲੋਕਾਂ ਨੇ, ਮਤਲਬ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਕਰੋਨਾ ਦੀ ਭੇਟ ਚੜ ਗਏ ਜੀ, ਜਿਹੜੇ ਅਸੀਂ ਇੰਤਜ਼ਾਮ ਕਰਨੇ ਸੀ, ਸਾਡੇ ਦੇਸ਼ ਦੇ ਪ੍ਰਧਾਨ ਸੇਵਕ ਨੇ ਤਾਂ ਕਿਹਾ ਸੀਗਾ ਵੀ ਮਹਾਂਭਾਰਤ ਜਿਹੜੀ ਆ ਉਹ 18 ਦਿਨ 'ਚ ਜਿੱਤੀ ਸੀ, ਅਸੀਂ ਤਾਂ 21 ਦਿਨ ਦੇ ਵਿੱਚ ਕਰੋਨਾ ਦੇ ਉੱਪਰ ਫਤਿਹ ਪਾ ਲਈ ਹੈ, ਮਤਲਬ ਹੁਣ ਪਤਾ ਲੱਗਦਾ ਵੀ ਕਿਹੜੀ ਫਤਿਹ ਪਾਈ ਹੈ, ਕੀ ਸਾਡੇ ਇੰਤਜ਼ਾਮ ਨੇ ਜੀ, ਮਤਲਬ ਬਾਉਣੀਆਂ ਸ਼ਖਸੀਅਤਾਂ ਜਿਹੜੀਆਂ ਨਾ ਉਹ ਬਣ ਗਈਆਂ ਨੇ, ਮਤਲਬ ਵਾਅਦੇ ਬਹੁਤ ਕੀਤੇ ਸੀਗੇ, ਦਮ ਗਜੇ ਬਹੁਤ ਸੀਗੇ ਜੀ, ਮਤਲਬ ਹਕੀਕਤ 'ਚ ਵਾਪਰਿਆ ਕੀ, ਅਸੀਂ ਅੱਜ ਵੀ
ਲੋਕਾਂ ਨੂੰ ਜਿਹੜੀ ਆ ਆਕਸੀਜਨ ਨਹੀਂ ਦੇ ਸਕੇ ਜੀ। ਅੱਜ ਵੀ ਮਤਲਬ ਪ੍ਰੋਬਲਮ ਹੈਗੀ, ਇੰਨਾ ਚਿਰ ਹੋ ਗਿਆ, ਅੱਜ ਵੀ ਦਵਾਈਆਂ ਦੀ ਕਾਲਾ ਬਾਜ਼ਾਰੀ ਚੱਲ ਰਹੀ ਆ, ਦਵਾਈਆਂ ਨਹੀਂ ਮਿਲ ਰਹੀਆਂ ਜੀ। ਮਤਲਬ ਬਹੁਤ ਕੁਝ ਇਸ ਦੇ ਵਿੱਚ ਮਾੜਾ ਹੋ ਰਿਹਾ। ਪਿੰਡਾਂ ਦੇ ਵਿੱਚ ਸਿਸਟਮ ਹੀ ਨਹੀਂ ਅਜੇ ਕੋਈ ਚੱਲਿਆ ਵੀ ਪਿੰਡਾਂ ਦੇ ਵਿੱਚ ਜਿਹੜੇ ਪੋਜ਼ਿਟਿਵ ਕੇਸ ਆ ਉਹਨਾਂ ਦਾ ਕੀ ਕਰਨਾ, ਉਹਨਾਂ ਨੂੰ ਕਿਵੇਂ ਠੀਕ ਕਰਨਾ, ਉਹਨਾਂ ਦੀਆਂ ਮੌਤਾਂ ਹੋ ਰਹੀਆਂ ਹਰੇਕ ਪਿੰਡ ਦੇ ਵਿੱਚ। ਮਤਲਬ ਚਟਾਲੇ ਦੀ ਅਸੀਂ ਗੱਲ ਕਰ ਰਹੇ ਸੀਗੇ, ਦੋ ਬੰਦੇ ਰੋਜ਼ ਮਰ ਰਹੇ ਔਸਤਨ। ਮਤਲਬ ਇਹੋ ਜਿਹੀਆਂ ਗੱਲਾਂ ਜਿਹੜੀਆਂ ਆ ਰਹੀਆਂ, ਯੂਪੀ ਦੇ ਅਨੇਕਾਂ ਪਿੰਡਾਂ ਦੀਆਂ ਕਹਾਣੀਆਂ ਨੇ, ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੀਆਂ ਇਹੋ ਜਿਹੀਆਂ। ਮਤਲਬ ਬਹੁਤ ਸਾਰਾ ਮਾਮਲਾ ਜਿਹੜਾ ਇਸ ਤਰੀਕੇ ਦਾ ਆ ਰਿਹਾ ਜੀ। ਮਤਲਬ ਜਿਹੜਾ ਇਸ ਵੇਲੇ ਅਸੀਂ ਕਿਹਾ ਸੀਗਾ ਵੀ ਮਤਭੇਦ ਛੱਡ ਕੇ ਜਿਹੜਾ ਉਹ ਚਾਹੀਦਾ ਕਿ ਮਨੁੱਖਤਾ ਦੀ ਸੇਵਾ ਲਈ ਕੀਤਾ ਜਾਵੇ, ਜੋ ਵੀ ਕੀਤਾ ਜਾਵੇ। ਜੰਮੂ ਜੀ ਕਈ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ, ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋ ਸਕਦੇ। ਪਰ ਜੰਮੂ ਜੀ ਤੁਹਾਡੇ ਕੋਲ ਬਹੁਤ ਜ਼ਿਆਦਾ ਤਜਰਬਾ, ਤੁਸੀਂ ਬਹੁਤ ਜ਼ਿਆਦਾ ਵਿਚ ਰਹੇ ਹੋ, ਤੁਹਾਡਾ ਜਿਹੜਾ ਖੇਤਰ ਆ ਉਸ ਤਜਰਬੇ ਤੋਂ ਅਸੀਂ ਤੁਹਾਡੇ ਕੋਲੋਂ ਦੋ ਜਾਂ ਤਿੰਨ ਮਿੰਟ ਵਿੱਚ ਸਾਨੂੰ ਇਹ ਦੱਸੋ, ਮੁਲਾਂਕਣ ਕਰਕੇ ਜਿਹੜਾ ਅੱਜ ਦਾ ਅਹਿਮ ਵਿਸ਼ਾ 23ਵਾਂ ਜ਼ਿਲ੍ਹਾ ਬਣਿਆ ਮਲੇਰਕੋਟਲਾ, ਤੁਹਾਡੇ ਨਜ਼ਰੀਏ ਰਾਹੀਂ ਪੰਜਾਬ ਦਾ ਕੀ ਭਵਿੱਖ ਰਹੇਗਾ ਇਸ ਜ਼ਿਲ੍ਹੇ? ਦੇਖੋ ਜ਼ਿਲ੍ਹਾ ਬਣਾਤਾ ਜੀ, ਜ਼ਿਲ੍ਹਾ ਬਣਾਉਣ ਦੀ ਕੋਈ ਲੋੜ ਨਹੀਂ ਸੀ ਮੇਰੇ ਹਿਸਾਬ ਕਿਤਾਬ। ਕਰੋਨਾ ਮਹਾਂਮਾਰੀ ਨਾਲ ਅਸੀਂ ਲੜ ਰਹੇ ਹਾਂ, ਉਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ। ਸਾਰੇ ਸੋਰਸ, ਸਾਰੇ ਸਾਧਨ ਜਿਹੜੇ ਆ ਉਹ ਇਸ ਬਿਮਾਰੀ ਤੋਂ ਲੋਕਾਂ ਨੂੰ ਨਜਾਤ ਦਿਵਾਉਣ ਲਈ ਲਾਏ ਜਾਣੇ ਚਾਹੀਦੇ। ਤੁਸੀਂ ਬਿਮਾਰੀ ਤੋਂ ਲੋਕਾਂ ਦਾ ਖੇੜਾ ਛਡਾਓ, ਉਹਦੇ ਲਈ ਲਾਓ ਨਾ ਸਾਰਾ ਕੁਝ। ਤੁਸੀਂ ਗਲੋਬਲ ਟ੍ਰੈਂਡਿੰਗ ਚ ਦਵਾਈਆਂ ਲੈਣ ਦੀ ਗੱਲ ਕਰਦੇ, ਉਸ ਪਾਸੇ ਵੱਲ ਲੱਗਣਾ ਚਾਹੀਦਾ। ਇਹ ਕੰਮ ਉਵੇਂ ਹੋਣੇ ਚਾਹੀਦੇ। ਇੱਕ ਹੋਰ ਮਤਲਬ ਕੇਂਦਰ ਸਰਕਾਰ ਜਿਹੜੇ ਜੇਪੀ ਨੱਡਾ ਨੇ, ਬੀਜੇਪੀ ਦੇ ਲੀਡਰ ਪ੍ਰਧਾਨ ਨੇ ਇਸ ਵੇਲੇ, ਉਹਨਾਂ ਨੇ ਕਾਂਗਰਸ ਪ੍ਰਧਾਨ ਨੇ ਜਿਹੜੇ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ, ਉਹਨਾਂ ਕਿਹਾ ਸੈਂਟਰਲ ਵੇਸਟਾ ਬੰਦ ਕਰੋ ਤੇ ਇਹਦਾ ਪੈਸਾ ਜਿਹੜਾ ਕੋਰੋਨਾ ਮਹਾਂਮਾਰੀ ਦੇ ਬਚਾਅ ਲਈ ਲਓ। ਉਹਦੇ ਜਵਾਬ ਚ ਜਿਹੜੀ ਜੇਪੀ ਨੱਡਾ ਨੇ ਚਿੱਠੀ ਲਿਖੀ ਵੀ ਤੁਹਾਡਾ ਵੀ ਜਿਹੜਾ ਛੱਤੀਸਗੜ੍ਹ ਦਾ ਮੁੱਖ ਮੰਤਰੀ ਹੈ ਬਘੇਲ ਸਿੰਘ, ਉਹ ਵੀ ਤਾਂ ਉੱਥੇ ਬਣਾ ਰਿਹਾ, ਸੈਕਟਰੀਏਟ ਬਣਾ ਰਿਹਾ, ਮਤਲਬ ਮੁੱਖ ਮੰਤਰੀ ਦਾ ਘਰ ਬਣਾ ਰਿਹਾ, ਆਹ ਕੁਝ ਬਣਾ। ਉਹ ਮੈਂ ਸਮਝਦਾ ਵੀ ਉਹਨਾਂ ਨੇ ਉਹਦੇ ਤੇ ਪਾਬੰਦੀ ਲਾਤੀ, ਉਹਨਾਂ ਨੇ ਬਣਾਉਣਾ ਬੰਦ ਕਰਤਾ। ਕੀ ਹੁਣ ਕੇਂਦਰ ਸਰਕਾਰ, ਨੱਡਾ ਸਾਹਿਬ ਇਸ ਗੱਲ ਦਾ ਜਵਾਬ ਦੇਣਗੇ ਕਿ ਕੇਂਦਰ ਸਰਕਾਰ ਵੀ ਸੈਂਟਰਲ ਵੇਸਟਾ ਪ੍ਰੋਜੈਕਟ ਤੇ ਪਾਬੰਦੀ ਲਾ ਦੇਗੀ, ਉਹਨੂੰ ਅੱਗੇ ਨਹੀਂ ਤੋਰੇਗੀ? ਕਾਲ ਲੈਂਦੇ ਜੀ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ, ਤੁਹਾਡਾ ਨਾਮ? ਹਾਂਜੀ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸ਼ਲਵਿੰਦਰ ਸਿੰਘ ਮੱਲੀ ਹੈ ਜੀ। ਜੀ ਮੱਲੀ ਜੀ ਸਵਾਗਤ ਹੈ ਜੀ। ਅੱਜ ਤੁਸੀਂ ਰੋਜ਼ ਹੀ ਬਹੁਤ ਵਧੀਆ ਮੁੱਦੇ ਲਿਆਉਂਦੇ ਹੋ ਜੀ, ਪਰ ਅੱਜ ਇੱਕ ਗੱਲ ਹੋਈ ਹਮੇਸ਼ਾ, ਕਿਉਂਕਿ ਰੋਣੇ ਧੋਣੇ ਤੋਂ ਪਹਿਲਾਂ ਜਿਹੜਾ ਤੁਹਾਡੇ ਵੱਲ ਇਸ਼ਾਰਾ ਕਰਕੇ ਸਾਰੇ ਹੱਸੇ ਆ ਜੀ, ਉਹ ਚੰਗੀ ਗੱਲ ਸੀ ਜੀ। ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਉਹ ਇਹ ਸੀ ਵੀ ਅੱਜ ਮੀਡੀਆ ਦਾ ਬਹੁਤ ਸਾਰਾ ਹਿੱਸਾ, ਮੈਂ ਘੱਟੋ ਘੱਟ ਤਿੰਨ ਚਾਰ ਜਰਨਲਿਸਟ, ਬਹੁਤ ਸੀਨੀਅਰ ਜਰਨਲਿਸਟ ਜੰਮੂ ਸਾਹਿਬ ਵਰਗੇ ਜੀ, ਰੋਂਦੇ ਵੇਖੇ ਐਕਸਲ ਜੀ। ਮਤਲਬ ਜਦੋਂ ਮਨ ਇੰਨਾ ਦੁਖੀ ਹੋਵੇ ਉਹ ਹਰ ਇਨਸਾਨ ਦਾ ਹੀ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਲਾਸ਼ਾਂ ਦਾ ਢੇਰ ਪਿਆ ਦੇਖਦੇ ਹੋ ਜਾਂ ਗੱਡੀਆਂ ਚ ਲੱਦੀਆਂ ਹੋਈਆਂ ਲਾਸ਼ਾਂ ਇੱਕ ਦੂਜੇ ਉੱਤੇ ਪਈਆਂ, ਉਹ ਦ੍ਰਿਸ਼ ਦੇਖ ਕੇ ਹਰ ਇਨਸਾਨ ਦਾ ਮਨ ਦੁਖੀ ਹੁੰਦਾ, ਹਿਰਦਾ ਪਿਘਲਦਾ ਜੀ ਪਿਘਲਦਾ। ਪਰ ਮੈਂ ਜਿਹੜੀ ਗੱਲ ਤੁਹਾਡੇ ਤੋਂ ਪੁੱਛਣੀ ਚਾਹੁੰਦਾ ਉਹ ਇਹ ਆ ਜੀ, ਮੀਡੀਆ ਦਾ ਹਮੇਸ਼ਾ ਹੀ ਹਰ ਗੱਲ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ, ਗੁੱਡ ਮੀਡੀਆ ਨੇ ਗਲਤ ਰੋਲ ਵੀ ਬਹੁਤ ਕੀਤਾ ਜੀ। ਕੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੀਡੀਆ ਏਦਾਂ ਸਰਹਿੰਦ ਰਿਹਾ, ਏਦਾਂ ਆਪਦੀ ਇਮਾਨਦਾਰੀ ਦਿਖਾਉਂਦਾ ਰਿਹਾ ਤੇ ਇਹਦਾ ਕੋਈ ਚੰਗੇ ਰਿਜ਼ਲਟ ਨਿਕਲਣ ਦੀ ਆਸ ਹੈ ਜੀ? ਜੰਮੂ ਜੀ ਕੋਲ ਇਸ ਖੇਤਰ ਦਾ ਬਹੁਤ ਗਿਆਨ, ਆਪਾਂ ਇਹਨਾਂ ਤੋਂ ਜਵਾਬ ਲੈਂਦੇ ਹਾਂ ਜੀ। ਮੱਲੀ ਜੀ ਹਾਜ਼ਰੀ ਲਾਉਣ ਲਈ ਧੰਨਵਾਦ। ਦੇਖੋ ਪਿਛਲੇ ਸਮੇਂ ਦੇ ਵਿੱਚ, ਪਿਛਲੇ 20 ਸਾਲਾਂ ਦੇ ਵਿੱਚ ਮੀਡੀਆ ਦੇ ਵਿੱਚ ਬਹੁਤ ਚੇਂਜ ਆਈ ਹੈ। ਜਿਹੜਾ ਕਾਰਪੋਰੇਟ ਵਰਲਡ ਹੈ ਉਹਨੇ ਮੀਡੀਆ ਦੇ ਵਿੱਚ ਪੈਸਾ ਲਾਇਆ ਜੀ, ਉਹਦੇ ਤੋਂ ਬਾਅਦ ਪੈਸਾ ਲਾਉਣ ਤੋਂ ਬਾਅਦ ਰਾਜ ਸਭਾ ਇੱਕ ਰਸਤਾ ਸੀਗੀ ਜਿਹਦੇ ਵਿੱਚ ਜਿਹੜੀ ਸਰਕਾਰ ਹੁੰਦੀ ਸੀਗੀ ਉਹ ਲੋਕਾਂ ਨੂੰ ਰਾਜ ਸਭਾ ਮੈਂਬਰ ਬਣਾਉਂਦੀ ਹੁੰਦੀ ਸੀ, ਉਹ ਕਿਸੇ ਵੱਖ ਵੱਖ ਸੂਬਿਆਂ ਤੋਂ ਵੀ ਬਣਾਉਂਦੀ ਹੈ ਅਤੇ ਉਹਦੇ ਕੋਲ ਅਥਾਰਟੀ ਹੈਗੀ ਹੈ ਮਤਲਬ ਉਹ ਰਾਜ ਸਭਾ ਮੈਂਬਰ ਬਣਾਉਣ ਦੀ। ਉਹਦੇ ਵਿੱਚ ਮੀਡੀਆ ਦੇ ਵਿੱਚ ਜਿਹੜੇ ਲੋਕ ਸੀਗੇ ਜਿਹੜੇ ਉਹ ਆਪਣੇ ਕੰਮ ਕਾਜ ਕਰਵਾਉਂਦੇ ਹੁੰਦੇ ਸੀਗੇ, ਜਿਹੜੇ ਉਹਨਾਂ ਦੇ ਰਿਪੋਰਟਰ ਹੁੰਦੇ ਉਹਨਾਂ ਨੇ ਹੀ ਕਰਵਾਉਂਦੇ,
फिर उन्होंने भी राज्यसभा मैंबर बनना शुरू कर दिता जी। उन्होंने लगा भी ये सत्ता के नेड़े सत्ता तो काम कराने का एक ढंग बन सकता, जरिया बन सकता। फिर उन्होंने ये सोचा वो तो बाद भी सारा पैसा ही जड़ा इस काम से लाओ तो मीडिया के उपर कब्जा करो, आपे पॉलिटिशियन उन्होंने मगर फिरनगे जी। हूँ मतलब एक वड्डा हिस्सा साढ़े देश का अखबारों का जी चैनलों का वह सरकार का हिस्सा बन गया, जिहड़ा उहदा काम यह सीगा वी लोकां नूं जिहड़ी आ बिना लग लबेड़ तो बिना पक्षपात तो सूचना देनी जानकारी देनी जी, उहदे विच पक्षपात होण लग गया। तो जिहड़ा प्रधानमंत्री दफ्तर है उहदी भी दखल अंदाजी वध गई जी। इहदे करके निरपक्ष पत्रकारिता नूं बहुत वड्डी सट जिहड़ी आ पिछले अरसे दे विच लगी है जी। पर फिर भी साडे देश दे विच निरपक्ष पत्रकार हैगे जिहड़े सच दी गल कहिंदे आ, ठोक वजा के कहिंदे आ जी, जिन्हां ने इस केंद्र सरकार नूं, वैसे तां हुण साडे देश दी सरकार जिहड़ी दुनिया भर दे विच एक्सपोज हो गई है जी, उहदे सारे कामकाज उहदे जिहड़े दावे आ जो कहिंदे सी एक्सपोज, पर इहदे विच बहुत सारे पत्रकार हैगे जिहड़े अज भी सही भूमिका निभा रहे आ। उहदे विच जे असीं पंजाब तों करिए जी, देश तों करिए, बहुत सारियां अखबारां इस किस्म दीयां ने जी जी, जिन्हां जी कहा जा सकदा है किसे चीज़ दा बीज नाश नहीं हुंदा। अज भी जागदियां जमीरां वाले लोग ने जिहड़े सच्चाई नूं बयान करदे ने ते लोग ने जिहड़े सच्चाई नूं कबूल करदे ने, किसे भी चीज़ दा बीज नाश नहीं हुंदा। इस वेले दिल तां करदा सी गल्लबात होर कीती जावे पर समां इजाजत नहीं दिंदा, तुहाडे कोलों इस वेले इजाजत लैंदे हां जी। धन्नवाद, सति श्री अकाल, वाहिगुरू जी का खालसा, वाहिगुरू जी की फतेह।